ਸਤਿਕਾਰ ਜੀ ਮੈਂ ਹਾਂ ਕਪਿਲ ਗਿੱਲ ਤੇ ਤੁਸੀਂ ਦੇਖ ਰਹੇ ਹੋ ਦੈਨਿਕ ਮੇਲ ਪੰਜਾਬੀ ਟੀਵੀ ਅੱਜ ਅਸੀਂ ਪਹੁੰਚ ਚੁੱਕੇ ਹਾਂ ਪੱਟੀ ਦੇ ਤਾਜ ਹੋਟਲ ਦੇ ਵਿੱਚ ਜਿੱਥੇ ਦੇਵਪਾਰ ਦਾ ਜਿਹੜਾ ਧੰਦਾ ਹੁੰਦਾ ਸੀ ਉੱਥੇ ਪੱਟੀ ਪੁਲਿਸ ਦੀ ਜਿਹੜੀ ਪੱਟੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ ਦੇਵਪਾਰ ਦਾ ਧੰਦਾ ਚੱਲਦਾ ਸੀ ਅਤੇ ਨੌਜਵਾਨ ਵਿਅਕਤੀ ਅਤੇ ਕੁਝ ਔਰਤਾਂ ਅਤੇ ਇੱਕ ਮਾਈਨਰ ਜਿਹੜੀ ਬੱਚੀ ਵੀ ਪਾਈ ਗਈ ਹੈ ਅਸੀਂ ਗੱਲਬਾਤ ਕਰਦੇ ਹਾਂ ਅਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਸਾਰੀਆਂ ਤਸਵੀਰਾਂ ਅਤੇ ਤਾਜ ਹੋਟਲ ਤੁਸੀਂ ਦੇਖ ਸਕਦੇ ਹੋ ਸਾਹਮਣੇ ਮੇਰੇ ਪਿੱਛੇ ਤਾਜ ਹੋਟਲ ਨਾਲ ਮੂਨਲਾਈਟ ਰੈਸਟੋਰੈਂਟ ਦਾ ਚੱਲਦਾ ਤਾਜ ਹੋਟਲ ਦਾ 24 ਆਉਟ ਜਿਹੜਾ ਉੱਥੋਂ ਮਿਲਦਾ ਅਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਜਿੱਥੇ ਕਿ ਜਿਹੜਾ ਦੇਵਪਾਰ ਦਾ ਧੰਦਾ ਚੱਲਦਾ ਸੀ ਅਤੇ ਅੱਜ ਜਿਹੜਾ ਵੱਡੀ ਜਿੱਤ ਪ੍ਰਾਪਤ ਹੋਈ ਹੈ ਪੱਟੀ ਥਾਣਾ ਸਿਟੀ ਨੂੰ ਜਿਹੜਾ ਉਹਨਾਂ ਨੇ ਜਿਹੜਾ ਦੇਵਪਾਰ ਦਾ ਧੰਦਾ ਚੱਲਦਾ ਸੀ ਉੱਥੇ ਮਾਮਲਾ ਦਰਜ ਕਰਕੇ ਅਸੀਂ ਕਾਰਵਾਈ ਕੀ ਕੀਤੀ ਅਸੀਂ ਗੱਲ ਕਰਦੇ ਹਾਂ DSP ਸਾਹਿਬ ਨਾਲ ਕਿ ਸਾਰਾ ਮਾਮਲਾ ਕੀ ਹੈ। ਹਾਂਜੀ ਸਰ, ਇੱਕ ਮੂਨਲਾਈਟ ਦੇ ਵਿੱਚ ਸੁਣਿਆ ਕੋਈ ਦੇਵਪਾਰ ਦਾ ਧੰਦਾ ਚੱਲਦਾ ਸੀ, ਉਸ ਸੰਬੰਧੀ ਸਰ ਕੀ ਕਾਰਵਾਈ ਕੀਤੀ ਗਈ? ਇਹ ਮੂਨਲਾਈਟ ਹੋਟਲ 'ਚ ਇੱਥੇ ਦੇਵਪਾਰ ਦਾ ਧੰਦਾ ਚੱਲਦਾ ਸੀ, ਇਹਨੂੰ ਤਾਜ ਹੋਟਲ ਦਾ ਨਾਂ ਨਾਲ ਵੀ ਜਾਣਿਆ ਜਾਂਦਾ ਅਤੇ ਉੱਥੇ ਅਸੀਂ ਰੇਡ ਕੀਤਾ ਸੀ। ਸਾਨੂੰ ਉੱਥੇ 3 ਜੋੜੇ ਜਿਹੜੇ ਉਹ ਇਤਰਾਜ਼ਯੋਗ ਹਾਲਤ 'ਚ ਮਿਲੇ ਸੀ ਅਤੇ ਉਹਨਾਂ ਦੇ ਖਿਲਾਫ਼ ਅਸੀਂ ਮੁਕੱਦਮਾ ਦਰਜ ਕਰ ਦਿੱਤਾ, ਉਹਦੇ ਮਾਲਕ ਦੇ ਖਿਲਾਫ਼ ਵੀ ਮੁਕੱਦਮਾ ਦਰਜ ਕੀਤਾ ਜਿਹੜਾ ਉਹਨੂੰ ਵਿੱਚ ਲਾ ਰਿਹਾ ਸੀ। ਹੁਣ ਸਰ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ? ਉਹਦੇ FIR ਦਰਜ ਕਰਤੀ ਹੈ, ਉਹਨਾਂ ਨੂੰ ਅਰੈਸਟ ਕਰਕੇ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ। ਚਮਤਕਾਰ ਹੁੰਦੇ ਨੇ, ਦੇਖੋ ਆਪਣੀਆਂ ਅੱਖਾਂ ਸਾਹਮਣੇ, 3 ਘੰਟੇ 'ਚ ਹਰ ਪਰੇਸ਼ਾਨੀ ਦਾ ਹੱਲ ਪਾਓ। ਸੱਤ ਇਲਮਾਂ ਦੇ ਮਾਹਿਰ ਦਿਵਾਂਸ਼ੂ ਜੋਸ਼ੀ, ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ, ਕੱਟਣ ਵਾਲੇ ਨੂੰ ਮੂੰਹ ਮੰਗਿਆ ਹੀ ਨਾ। ਪਰੇਸ਼ਾਨੀ ਜਿਵੇਂ ਮਨਚਾਹਾ ਪਿਆਰ, ਪਤੀ ਪਤਨੀ ਚੰਬਣ, ਕਾਲੇ ਜਾਦੂ ਦਾ ਖਾਤਮਾ, ਬਿਮਾਰੀ 'ਚ ਦਵਾ ਨਾ ਲੱਗਣਾ, ਵਸ਼ੀਕਰਨ ਕਰਵਾਓ, ਜਿਸ ਨੂੰ ਚਾਹੇ ਉਸ ਨੂੰ ਆਪਣੇ ਵਸ 'ਚ ਕਰੋ, ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੋਟੋਮੈਕਸ, ਧੋਖੇਬਾਜ਼ ਪ੍ਰੇਮੀ ਪ੍ਰੇਮਿਕਾ ਸੌਤਨ ਦੁਸ਼ਮਣ ਨੂੰ ਆਪਣੀਆਂ ਅੱਖਾਂ ਸਾਹਮਣੇ ਤੜਫਦਾ ਵੇਖੋ। 7082844950। ਪੰਡਿਤ MK ਸ਼ਰਮਾ, ਫੀਸ ਨਹੀਂ ਇਨਾਮ ਲਵਾਂਗਾ, ਧੋਖਾ ਨਹੀਂ ਕੰਮ ਕਰਾਂਗਾ, ਮਾਤਾ ਰਾਣੀ ਨੇ ਚਾਹਿਆ ਤਾਂ ਖੂਨ ਦੇ ਹੰਝੂ ਨਹੀਂ ਆਉਣ ਦੇਵਾਂਗਾ, ਪੰਡਿਤ ਮੌਲਵੀ ਤੋਂ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਜ਼ਰੂਰ ਅਜ਼ਮਾਓ, ਪੰਡਿਤ MK ਸ਼ਰਮਾ, ਪ੍ਰੇਮੀ ਪ੍ਰੇਮਿਕਾ ਨੂੰ ਮਿਲਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ 'ਚ ਰੁਕਾਵਟ, ਮਾਤਾ ਪਿਤਾ ਨੂੰ ਮਨਾਉਣਾ, ਇੱਕ ਵਾਰ ਮਿਲਾਓ ਫੋਨ ਤੇ ਜ਼ਰੂਰ ਅਜ਼ਮਾਓ ਆਪਣੀ ਕਿਸਮਤ, ਕਰੋ ਸੰਪਰਕ 97793995956।